ਇੱਕ ਚੀਫ ਮਿਨਿਸਟਰ ਦਿੱਲੀ ਦਾ ਜੋ ਇੱਕ ਆਮ ਆਦਮੀ ਪਾਰਟੀ ਦਾ ਪ੍ਰੈਜ਼ੀਡੈਂਟ ਹੋਵੇ, ਉਸਨੇ ਇਹ ਗੱਲਾਂ ਮੀਡੀਆ ਦੇ ਸਾਹਮਣੇ ਬਕਾਇਦਾ ਤੌਰ ਦੇ ਉੱਤੇ ਜਦੋਂ ਗਾਰੰਟੀਜ਼ ਕਹੀਆਂ ਕਿ ਮੈਂ ਪੰਜ ਅਸੀਂ ਆਹ ਗਾਰੰਟੀਜ਼ ਦੇ ਰਹੇ ਹਾਂ ਪੰਜਾਬ ਦੇ ਵਿੱਚ, ਤੁਹਾਡੇ ਵਰਗੇ ਸਤਿਕਾਰਯੋਗ ਪੱਤਰਕਾਰਾਂ ਨੇ ਪੁੱਛਿਆ ਕਿ ਗਾਰੰਟੀਜ਼ ਵਾਸਤੇ ਤੁਸੀਂ ਹਜ਼ਾਰਾਂ ਕਰੋੜਾਂ ਰੁਪਇਆ ਚਾਹੀਦਾ, ਪੈਸੇ ਲੈ ਕੇ ਕਿੱਥੋਂ ਆਉਂਗੇ? ਉਹਨਾਂ ਨੇ ਕਿਹਾ ਇੱਕ ਸੋਰਸ ਜਿਹੜਾ, ਮੈਂ ਹੁਣ ਕੋਟ ਕਰਨਾ ਲੰਬਾ ਨਹੀਂ ਜਾਣਾ ਚਾਹੁੰਦਾ, ਉਹਨਾਂ ਨੇ ਕਿਹਾ ਕਿ ਅਸੀਂ ਗੈਰ ਕਾਨੂੰਨੀ ਮਾਈਨਿੰਗ ਪੰਜਾਬ ਬੰਦ ਕਰਾਂਗੇ ਤੇ 20,000 ਕਰੋੜ ਰੁਪਇਆ ਅਸੀਂ ਮਾਈਨਿੰਗ ਚੋਂ ਜਨਰੇਟ ਕਰਾਂਗੇ। ਹੁਣ 2 ਸਾਲ ਦਾ ਟਾਈਮ ਲੰਘ ਗਿਆ, ਹੁਣ 2 ਸਾਲ ਦੇ ਟਾਈਮ ਦੇ ਵਿੱਚ ਕੁੱਲ ਆਮਦਨ ਕਿੰਨੀ ਹੋਈ ਹੈ ਪਿਛਲੇ 2 ਸਾਲਾਂ ਦੇ ਵਿੱਚ ਮਾਈਨਿੰਗ ਤੋਂ? ਜਿਹੜੀ ਲੈਜੀਟੀਮੇਟ ਇਨਕਮ ਹੈਗੀ ਆ ਉਹ ਮਾਈਨਿੰਗ ਇਨਕਮ ਹੋ ਰਹੀ ਹੈਗੀ ਆ ਸਿਰਫ 350, 300, 350 ਕਰੋੜ ਰੁਪਇਆ। ਤਾਂ ਮੇਰਾ ਅੱਜ ਇਲਜ਼ਾਮ ਹੈ ਤੁਹਾਡੇ ਸਾਰੇ ਮੀਡੀਆ ਦੇ ਜ਼ਰੀਏ, ਲੋਕ ਸਭਾ ਦੀ ਇਲੈਕਸ਼ਨ ਆ ਰਹੀ ਹੈ, ਭਗਵੰਤ ਮਾਨ ਤੇ ਕੇਜਰੀਵਾਲ ਦੱਸਣ ਕਿ ਜਿਹੜਾ ਉਹ 19,700 ਕਰੋੜ ਰੁਪਇਆ ਉਹ ਕਿੱਥੇ ਜਾ ਰਿਹਾ ਵਾ? ਤੁਸੀਂ ਆਪ ਹੀ ਕਿਹਾ ਕਿ 20,000 ਕਰੋੜ ਰੁਪਇਆ ਦਾ ਘੁਟਾਲਾ ਵਾ, ਤੇ ਤੁਹਾਨੂੰ ਹੁਣ 2 ਸਾਲ ਦਾ ਟਾਈਮ ਵੀ ਮਿਲ ਗਿਆ, ਤੁਸੀਂ 2 ਸਾਲ ਰਾਜ ਵੀ ਚਲਾ ਲਿਆ ਤੇ ਆਮਦਨ ਤਾਂ ਉਹੀ 200, 250, 300, 350 ਕਰੋੜ ਰੁਪਇਆ ਤੇ ਬਾਕੀ 19,700 ਕਰੋੜ ਰੁਪਇਆ ਆ ਪਿਆ ਵਾ ਸਾਰਾ ਇਸ ਰਿਪੋਰਟ ਵਿੱਚ। ਉਹ ਕੋਟ ਕਰ ਰਹੇ ਨੇ ਆ ਜਿਹੜਾ ਮੈਂ ਪੜ੍ਹ ਦਿੰਦਾ ਬੇਸਿਕ ਦੀ ਗੱਲ, ਇਹ ਸੈਕਟਰੀ ਜਿਹੜੀ ਆ ਸੈਕਟਰੀ ਜਿਹੜੇ ਨੇ ਮਾਈਨਿੰਗ ਡਿਪਾਰਟਮੈਂਟ ਦੇ, ਉਹਨਾਂ ਨੂੰ ਚਿੱਠੀ ਲਿਖੀ ਗਈ ਹੈ ਪੰਜਾਬ ਦੇ ਵੱਖ ਵੱਖ ਥਾਵਾਂ ਤੇ ਨਜਾਇਜ਼ ਮਾਈਨਿੰਗ ਹੋਣ ਸੰਬੰਧੀ, ਪੰਜਾਬ ਦੇ ਵੱਖ ਵੱਖ ਪਿੰਡਾਂ ਦੇ ਲੋਕਲ ਵਿਅਕਤੀਆਂ ਵੱਲੋਂ ਆਪਣੀ ਨਿੱਜੀ ਜ਼ਮੀਨਾਂ ਵਿੱਚੋਂ ਅਤੇ ਸਟੋਨ ਕ੍ਰਸ਼ਰਾਂ ਮਾਲਕਾਂ ਵੱਲੋਂ ਔਡ ਆਵਰਸ ਤੇ ਨਜਾਇਜ਼ ਮਾਈਨਿੰਗ ਕਰਨ ਦੀ ਸੂਚਨਾ ਪ੍ਰਾਪਤ ਹੋਈ ਹੈ, ਜਿਨ੍ਹਾਂ ਦੇ ਵੇਰਵਿਆਂ ਨੂੰ ਇਕੱਠੇ ਕਰਕੇ ਇੱਕ ਚਾਰਟ ਜ਼ਿਲ੍ਹਾ ਵਾਈਜ਼ ਤਿਆਰ ਕਰਕੇ ਆਪ ਜੀ ਦੀ ਜਾਣਕਾਰੀ ਲਈ ਅਗਲੇਰੀ ਯੋਗ ਕਾਰਵਾਈ ਲਈ ਨਾਲ ਨੱਥੀ ਕਰਕੇ ਭੇਜਿਆ ਜਾਂਦਾ ਹੈ। ਐਡਵੋਕੇਟ ਜਨਰਲ ਐਡੀਸ਼ਨਲ ਡਾਇਰੈਕਟਰ ਜਨਰਲ ਪੁਲਿਸ ਇੰਟੈਲੀਜੈਂਸ ਪੰਜਾਬ SAS ਨਗਰ ਤੋਂ। ਔਰ ਇਹਦੇ ਚ ਜਿੱਥੇ ਆ ਮੈਂ ਹਾਈਲਾਈਟ ਕੀਤੇ, ਤੁਹਾਨੂੰ ਮੈਂ ਇਹਦੀ ਸਕੈਨ ਕਰਕੇ ਕਾਪੀ ਵੀ ਪਾ ਦੂੰਗਾ, ਤੁਸੀਂ ਲੈ ਲੈਣਾ ਮੇਰੇ ਕੋਲੋਂ।